हेलो जी, सत श्री अकाल सारे फ्रेंड्स, क्यों तो सारे, मैं हरमीत, उम्मीद करते हैं सारे वधिया होंगे। तो आज का जिहड़ा ब्लॉग है ये मैं तुहाडे नाल शेयर कर रही हूँ, जिहड़ी शॉपिंग मैं करी सी लास्ट ब्लॉग से तुसीं देखिया होना गा, तो जिन्हें नहीं देखिया तो वह ब्लॉग जाके देख सकते भी शॉपिंग करी सी। तो इस मैं शेयर कर रही हूँ इस ब्लॉग से भी की शॉपिंग करी सी। तो उम्मीद है सबू अज की जी शॉपिंग वाला ब्लॉग ये भी वधिया लगेगा, तो प्लीज़ लाइक शेयर कर दिओ। तो थोड़ी जी वधिया कर लगती है जे वीडियो तो लाइक कर दिओ, शेयर कर दिओ, तो चैनल में सबसक्राइब करना ना भूल जो जिहड़े व्यूअर्स पहली बार आए थे। तो एक तो फ्रेंड्स आ दुपट्टा सानू न्यू ही लग रहा होना गा, ये मैं सूट लिया है गा, तो ये मैं तुहानू वीडियो दिखाया नहीं सीगा। सब तो पहला तो सूट ही दिखा दें गे। तो एक्चुअली आह दुपट्टा मेरे को पहला, तो मैं ये वो जोड़ा सूट से मतलब वो थोड़ा जि खराब हो गया, तो फिर मैं ये भी प्लेन ही जोड़ा स्टफ लिया गा, तो जोड़ा स्टफ लिया गा तो वह भी मैं पीच जे शेड च लिया गा, क्योंकि मैं मरजेंटा जहा भी नहीं लैना सीगा, तो दुपट्टे नाल दा भी नहीं लैना सीगा, तो मैं थोड़ा जहा भी कंट्रास्ट च लिया गा इस तरह का, तो चल जूगा वैसे। तो ये जड़ा मटीरियल हैगा ये क्रेव हैगा, तो मैं इनू स्टिच कराने तो पहला वाश करूँगी, नहीं तो बाद चो भी थोड़ा जहा श्रिंक ना हो जाए। तो यू मैं सिंपल ही रखूँगी, ज़्यादा कुछ नहीं, ना मैं ये वर्क कुछ नहीं करवाऊंगी, तो ना ही बस जे हो सके तो पाइपिंग जरूर लगवा लूँगी, तो प्लेन सूट ही बस रखूँगी इनू मैं, क्योंकि दुपट्टा यदा ज़्यादा हैवी हैगा, तो बहुत प्यारा दुपट्टा हैगा। तो अजकल जिमें कह रही थी कि मैं इस टाइप का भी जोड़ा भी चलिया होया गा गोटा या लैस इनू कहने गए आप टैसल जे होंगे है, ये तो सारा ये काफ़ी जोड़ा सूट सीगा मेरा काफ़ी महंगा सीगा पहला सूट सीगा जोड़ा, तो फिर ये जोड़ा यदा प्राइस है वह 1000 का पिया गा, ये 5 मीटर सूट हैगा। तो बस क्रेप भी अड्ड अड्ड तरह की होंगी हैगी, जिमें सिल्क की आ जाती है। एक फ्रेंड्स जिहड़ा भी आ सूट भी तुसीं पिछे देखिया होना, इहदे नाल मैं दुपट्टा लैन गई सी, तो बट जिवें दा मैं दुपट्टा चाहिए सीगा उवें दा नहीं मिलिया, तो करके मैं दोबारा जाना पैना गा। तो एक तुसीं मेरे जिहड़े करवा चौथ वाले ब्लॉग च देख ही चुके होंगे, तो जिहड़ा मैं लोंग कुर्ती लई सी, तो बस इहदी फिटिंग बहुत ज़्यादा वधिया आ गई सी तां करके मैं लै लिया इह, तो स्लीव्स भी वधिया ए बनिया होया गा वाला पैटर, गला भी बहुत वधिया गा, तो थोड़ा जहा बस सीकुएंस जहाँ थोड़ा जहा एक प्रिंट जहा है गा, तो तुम वो मेरे पाया देखे होना गा पिछले ब्लॉक से, तो ये लगे हुए है 4 फुल जे, तो ये पट्टे भी जाएंगे तो भी कुछ नहीं है गा, डिजाइन कोई नहीं लगन लगे ज़्यादा फर्क, तो काफ़ी लौंग है ये। तो ये जोड़ा मैं लिया भी आ रैड कलर का शरारा लिया, तो थोड़ी जी लेंथ ज़्यादा उदो जल्दबाजी सी, तो मैं ध्यान नहीं दिता है गा, तो ताइयों मैं टैग नहीं पट्टिया, मैं क्या भी मैं चे ज़्यादा अल्टर करवाऊंगी इनू भी लेंथ ज़्यादा करके, जा भी सिंपल जिमें प्लाजो हों प्लाजो पैंट होंगी उस टाइप का लै लूँगी। तो यदा नाल मैं प्राइस भी दस रही हूँ फिर याद नहीं रहा गा, तो ये जोड़ा मैंने पिया 400 का, तो काफ़ी वधिया जिमें आप हूँ अड कपड़ा लैके स्टिच कराने तो स्टिचिंग ही किन्नी पै जाती हैगी, तो करके भी मैं लै लिया, मैं क्या तो देखो 400 जे तुहानू स्यौता सताया शरारा प्लाजो कुछ भी मिल जाता तो कोई माड़ा गल नहीं हैगी, तो जिहड़ा कपड़ा ये सिंथेटिक जां क्रियोन वगैरह होना, तो इहदा भी मटीरियल है जिहड़ा कपड़ा ये भी बहुत ज़्यादा मतलब फिटिंग आ जाती है, इस ये कपड़ा जिहड़ा इस टाइप का हैगा, जिवें तुसीं मोटे हो या पतले हैगे तुहाडे उवें फिट आ जूगा, कोई साइज़ इन्ना मैटर नहीं करता गया इस ते। ते नैक्सट फ्रेंड्स जिहड़े मैं होर सूट लए हैगे वी नाले मैं कह रही हूँ भी नहीं लैने गे, बट जो चले जाने तो फिर रहा नहीं जाता है गा, तो जिहड़े भी मैं सिंपल सूट लए हैगे घर पाउण वाले जिवें कह सकदे हो तुसीं, तो ज़्यादा जिहड़े उत्थे ज़्यादा डार्क जे शेड सीगे जिवें ब्लू च या ब्लैक जी शेड च सीगे, तो वह फिर मेरे को सीगे पहला मैं नहीं लेने से, तो जिहड़ा उत्थों मैनू सिर्फ भी आही वधिया लग्या, तो जिवें सर्दियां वाला कपड़ा हैगा थोड़ा जिहा मोटा स्टफ हैगा, तो इहदे जिहड़े बने हुए फ्रेंड्स खरगोश बने हुए है कई कलर के,
ਤੇ ਕਿਸੇ ਵੀ ਤਰ੍ਹਾਂ ਦਾ ਆਪਾਂ ਦੁਪੱਟਾ ਲੈ ਸਕਦੇ ਹਾਂਗੇ, ਪਿੰਕ ਜਾਂ ਵਾਈਟ ਪਰਪਲ ਕਿਸੇ ਤਰ੍ਹਾਂ ਦਾ ਕੱਪੜਾ ਲੈ ਸਕਦੇ ਹਾਂਗੇ। 5 ਮੀਟਰ ਇਹ ਓਵਰਆਲ ਸੂਟ ਹੈਗਾ ਅਤੇ ਇਹਦਾ ਜਿਹੜਾ ਪ੍ਰਾਈਜ਼ ਹੈਗਾ ਮੈਨੂੰ 630 ਰੁਪਇਆਂ ਦਾ ਪਿਆ ਹੈਗਾ, ਸ਼ਾਇਦ ਇੰਨਾ ਹੀ ਹੈਗਾ, 650 ਦੇ ਅਰਾਊਂਡ ਹੀ ਹੈਗਾ ਗਾ। ਅਤੇ 500 ਤੋਂ ਸਟਾਰਟ ਹੋ ਜਾਂਦੇ ਹੈਗੇ ਜਿਹੜੇ ਵੀ ਸਰਦੀਆਂ ਵਾਲੇ ਓਵਰਆਲ ਸੂਟ ਹੁੰਦੇ ਆ ਜਿਵੇਂ ਘਰ ਪਾਉਣ ਨੂੰ। ਅਤੇ ਬਹੁਤ ਮੈਨੂੰ ਇਹ ਕਲਰ ਵੀ ਮੇਰਾ ਆਹ ਵਾਲਾ ਫੇਵਰੇਟ ਹੈ ਜਿਹੜਾ ਬੇਸ ਆ, ਅਤੇ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਵੀ ਹੈਗਾ, ਖਰਗੋਸ਼ ਬਣੇ ਹੋਏ ਹੈਗੇ ਸੂਟ ਹੈਗਾ ਫਰੈਂਡਸ ਜਿਹੜਾ ਮੈਂ ਲਿਆ ਹੈਗਾ ਗਾ। ਅਤੇ ਇਹ ਸੂਟ ਵੀ ਹੁਣ ਵੀ ਵੈਸੇ ਪੈ ਸਕਦਾ ਗਾ, ਅਤੇ ਥੋੜ੍ਹਾ ਜਿਹਾ ਵੀ ਕੋਟਨ 'ਚ ਆ ਜਾਂਦਾ, ਬਟ ਜਮ੍ਹਾਂ ਪਤਲੀ ਜਿਹੀ ਕੋਟਨ ਨਹੀਂ ਹੈਗੀ, ਥੋੜ੍ਹਾ ਜਿਹਾ ਵਧੀਆ ਕੋਟਨ ਹੈਗੀ, ਇਹ ਹੁਣ ਵੀ ਪੈ ਸਕਦਾ। ਬਟ ਇਹਨੂੰ ਮੈਂ ਹੁਣ ਸਟਿਚ ਨਹੀਂ ਕਰਵਾਉਂਗੀ, ਦੂਸਰੇ ਨੂੰ ਤਾਂ ਕਰਵਾ ਲੂੰਗੀ, ਇਹਨੂੰ ਮੈਂ ਅਗਲੇ ਗਰਮੀਆਂ ਵਾਸਤੇ ਰੱਖੂੰਗੀ। ਅਤੇ ਜਿਹੜਾ ਆਹ ਪ੍ਰਿੰਟ ਹੈਗਾ ਵੈਸੇ ਓਵਰਆਲ ਸੂਟ ਹੀ ਸੀਗਾ ਇਹ, ਅਤੇ ਬਟ ਇਹ ਕੱਪੜਾ ਜਿਹੜਾ ਥੋੜ੍ਹਾ ਸੀਗਾ ਮਤਲਬ 3 ਮੀਟਰ ਸੀਗਾ, ਅਤੇ ਫਿਰ ਜਿਹੜੀ ਮੈਂ ਇਹਦੇ ਨਾਲ ਮੈਚਿੰਗ ਲੈ ਲਈ ਹੈਗੀ, ਮੈਚਿੰਗ ਲੈ ਲਈ ਹੈਗੀ, ਅਤੇ ਇਹਨੂੰ ਮੈਂ ਗਰਮੀਆਂ 'ਚ ਹੀ ਸਟਿਚ ਕਰਾਉਂਗੀ। ਅਤੇ ਇਹਦੇ 'ਤੇ ਜਿਹੜਾ ਪ੍ਰਿੰਟ ਹੈਗਾ ਉਹ ਬੱਤਖ ਵਾਲਾ ਪ੍ਰਿੰਟ ਹੈਗਾ, ਦੇਖ ਸਕਦੇ ਹੋ ਤੁਸੀਂ, ਇੱਕ ਖਰਗੋਸ਼ ਵਾਲਾ ਪ੍ਰਿੰਟ ਆ ਇਹ, ਅਤੇ ਇਹ ਬੱਤਖ ਵਾਲਾ ਪ੍ਰਿੰਟ ਆ। ਬਸ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਇਹ ਕਲਰ, ਅਤੇ ਗਰਮੀਆਂ 'ਚ ਵੀ ਜ਼ਿਆਦਾ ਲਾਈਟ ਜਿਹੇ ਕਲਰ ਹੀ ਸੋਹਣੇ ਲੱਗਦੇ ਹੁੰਦੇ ਹੈਗੇ। ਅਤੇ ਇਹ ਤਾਂ ਸੀਗੀ ਫਰੈਂਡਸ ਮੇਰੀ ਸ਼ੋਪਿੰਗ, 3 ਜਿਹੜੇ ਸੂਟ ਲਏ ਹੈਗੇ ਮੈਂ, ਦੇਖੋ ਆਹ ਹੈਗਾ ਖਰਗੋਸ਼ ਵਾਲਾ, ਆਹ ਹੈਗਾ ਬੱਤਖ ਵਾਲਾ। ਅਤੇ ਫਰੈਂਡਸ ਮੇਰੇ ਬਸ ਇੰਨੇ ਕੁ ਸੂਟ ਸੀਗੇ, 3 ਸੂਟ ਹੋ ਗਏ ਮੇਰੇ, ਅਤੇ ਇੱਕ ਜਿਹੜਾ ਮੈਂ ਵੀ ਆਹ ਰੈਡੀਮੇਡ ਲਿਆ ਹੈਗਾ, ਚੌਥਾ ਇਹ ਹੋ ਗਿਆ। ਅਤੇ ਫਿਰ ਥੋੜ੍ਹੀ ਜਿਹੀ ਫਰੈਂਡਸ ਜਿਹੜੀ ਮੈਂ ਖੁਸ਼ਮੀਤ ਦੀ ਸ਼ੋਪਿੰਗ ਕਰੀ ਸੀਗੀ, ਖੁਸ਼ਮੀਤ ਦੀ ਸ਼ੋਪਿੰਗ ਕਿਉਂਕਿ ਇਹਦੇ ਕੋਲ ਸਰਦੀਆਂ ਵਾਲੇ ਕੱਪੜੇ ਤਾਂ ਵੀ ਕਾਫੀ ਜ਼ਿਆਦਾ ਹੈਗੇ ਹੈਗੇ, ਜਿਵੇਂ ਕਿ ਇਹਦੇ ਭੂਆ ਜੀ ਨੇ ਵੀ ਘੱਲੇ ਸੀ ਵੀ, ਅਤੇ ਊਂ ਵੀ ਆਪਣੇ ਪਿਛਲੇ ਸਾਲ ਦੇ ਪਏ ਹੁੰਦੇ ਆ ਵੀ ਜ਼ਰੂਰਤ ਨਹੀਂ ਹੈਗੀ। ਤਾਂ ਮੈਂ ਇਹਦੇ ਵਾਸਤੇ ਜਿਹੜੇ ਹਲਕੇ ਜਿਹੇ ਲਏ ਹੈਗੇ ਜਿਵੇਂ ਨੀਚੇ ਪਾਉਣ ਨੂੰ ਵੀ ਰਾਤ ਨੂੰ ਜਾਂ ਆਪਾਂ ਜ਼ਿਆਦਾ ਮੋਟਾ ਕੱਪੜਾ ਨਹੀਂ ਪਾ ਸਕਦੇ ਬੱਚੇ ਦੇ। ਅਤੇ ਫਿਰ ਜਿਹੜੀ ਮੈਂ ਵੀ ਆਹ ਵਾਲੀ ਲਈ ਹੈਗੀ, ਅਸੀਂ ਦਿਖਾ ਦਿੰਦੀ ਹਾਂ ਉਹ ਦਿਖਾ ਰਹੀ ਹਾਂ, ਅਤੇ ਜਿਹੜੀ ਆਹ ਫੁੱਲ ਸਲੀਵ ਲਈ ਹੈਗੀ ਟੀ ਸ਼ਰਟ ਹੈਗੀ, ਫੁੱਲ ਸਲੀਵ ਟੀ ਸ਼ਰਟ, ਅਤੇ ਪ੍ਰਿੰਟ ਇਹ 'ਤੇ ਜਿਹੜਾ ਦੇਖੋ ਜੀ ਡੌਗੀ ਬਣੇ ਹੋਏ ਹੈਗੇ। ਅਤੇ ਬਾਕੀ ਇਹਦੇ ਕੋਲ ਜ਼ਿਆਦਾ ਬਲੂ ਰੈੱਡ ਕਲਰ ਸੀ ਤਾਂ ਕਰਕੇ ਮੈਂ ਨਹੀਂ ਲਏ ਗਏ ਉਹ। ਅਤੇ ਇੱਕ ਜਿਹੜਾ ਵੀ ਆਹ ਕਰੀਮ ਜਿਹੇ ਕਲਰ 'ਚ ਆ ਜਾਂਦਾ ਗਾ, ਇੱਕ ਵੈਸ ਜਿਹਾ ਪ੍ਰਿੰਟ ਹੈਗਾ, ਅਤੇ ਮਟੀਰੀਅਲ ਕਾਫੀ ਵਧੀਆ ਹੈਗਾ। ਅਤੇ ਫਿਰ 3 ਲਈਆਂ ਇਹਦੀਆਂ, 7 ਪਜਾਮੀਆਂ ਲਈਆਂ, ਜਿਵੇਂ ਵੀ ਜ਼ਿਆਦਾ ਇਹਦੇ ਮੋਟੀ ਪਜਾਮੀ ਨਹੀਂ ਪਾ ਸਕਦੇ ਆਪਾਂ ਬੱਚਿਆਂ ਦੇ। ਅਤੇ ਇਹ ਜਿਹੜੀ ਹੁਣ ਕਾਫੀ ਇਹ ਮਾਰਚ ਜਿਵੇਂ 2 ਮਹੀਨੇ ਆਪਾਂ ਇਹ ਪਜਾਮੀ ਜਿਹੜੀ ਨਹੀਂ ਪਾ ਸਕਦੇ ਗੇ, ਜਿਵੇਂ ਹੁਣ ਪੈ ਜੂਗੇ 1 ਮਹੀਨਾ ਹੋਰ, ਅਤੇ ਫਿਰ ਜਿਹੜੀ ਜ਼ਿਆਦਾ ਗਰਮੀ ਤੋਂ ਪਹਿਲਾਂ ਤੱਕ ਪੈ ਜਾਂਦੀਆਂ ਇਹ, ਅਤੇ ਫਿਰ ਜਦੋਂ ਸਰਦੀ ਸਟਾਰਟ ਹੁੰਦੀ ਆ ਉਦੋਂ ਵੀ ਪੈ ਜਾਂਦੀ ਆ। ਅਤੇ ਜਿਹੜੀਆਂ ਮੈਂ 7 ਪਜਾਮੀਆਂ ਲਈਆਂ ਗੀ ਅੱਡ ਅੱਡ ਕਲਰ ਦੀਆਂ, ਅਤੇ ਬਿਲਕੁਲ ਪਤਲਾ ਮਟੀਰੀਅਲ ਨਹੀਂ ਹੈਗਾ, ਥੋੜ੍ਹਾ ਜਿਹਾ ਠੀਕ ਮਟੀਰੀਅਲ ਹੈਗਾ। ਅਤੇ ਇਹ 3 ਇਹ ਤਾਂ ਮੈਂ ਵਾਸ਼ ਕਰ ਲਏ ਹੈਗੇ ਵੀ ਇਹਦੇ ਪਾਉਂਗੀ ਹੁਣੇ ਮੈਂ, 2 ਟੀ ਸ਼ਰਟ ਹੈਗੀਆਂ, ਅਤੇ ਇਹ ਜਿਹੜੀਆਂ 3 ਪਜਾਮੀਆਂ ਤਾਂ ਮੈਂ ਵਾਸ਼ ਕਰ ਲਈਆਂ। ਅਤੇ ਆਹ ਤਾਂ ਮੈਨੂੰ ਪਏ ਹੈਗੇ ਆ ਵੀ 200 ਦੀ ਇੱਕ ਪਈ ਹੈਗੀ, ਦੋਵੇਂ ਆਹ 200 ਦੀਆਂ ਇੱਕ ਹੈਗੀਆਂ, ਅਤੇ ਆਹ ਜਿਹੜੀ ਮੈਨੂੰ ਪਈ ਹੈ 150 ਦੀ ਇੱਕ ਪਜਾਮੀ। ਅਤੇ ਮੈਨੂੰ ਮੈਂ ਇੱਕੋ ਹੀ ਸ਼ੋਪ ਤੋਂ ਲੈਂਦੀ ਹੁੰਦੀ ਹਾਂ ਕਸ਼ਮੀਰ ਦੇ ਜੇ ਜ਼ਿਆਦਾਤਰ ਕੱਪੜੇ ਲੈਂਦੀ ਹਾਂ, ਵੈਸੇ ਮੈਨੂੰ ਜ਼ਿਆਦਾ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਗੀ ਕਿਉਂਕਿ ਇਹਨੂੰ ਗਿਫਟ ਆ ਹੀ ਜਾਂਦੇ ਆ ਇੱਧਰੋਂ ਉੱਧਰੋਂ। ਅਤੇ 4 ਪਜਾਮੀਆਂ ਕਿੱਧਰ ਗਈਆਂ, ਅਤੇ ਬਸ ਇਸੇ ਤਰ੍ਹਾਂ ਦੀਆਂ 4 ਪਜਾਮੀਆਂ ਹੋਰ ਹੈਗੀਆਂ ਫਰੈਂਡਸ। ਅਤੇ ਬਸ ਇੰਨੀ ਕੁ ਜਿਹੜੀ ਮੇਰੀ ਸ਼ੋਪਿੰਗ ਸੀਗੀ। ਅਤੇ ਹੋਰ ਜੇ ਮੈਨੂੰ ਜਿਵੇਂ ਜ਼ਰੂਰਤ ਪਊਗੀ ਖੁਸ਼ਮੀਤ ਦਾ ਕੁਛ ਹੋਰ ਸਮਾਨ ਲੈ ਜਿਹਦੀ ਆਪਾਂ ਪਾਉਣੇ ਹੈਗੇ ਇਨਰ ਵਗੈਰਾ, ਉਹ ਮੈਂ ਉਦੋਂ ਹੀ ਲੈ ਲੂੰਗੀ ਕਿਉਂਕਿ ਹਜੇ ਜਿਹੜੇ ਸਾਡੇ ਵੀ ਜਿਵੇਂ ਪੰਜਾਬ 'ਚ ਤਾਂ ਜ਼ਿਆਦਾ ਠੰਡ ਹੋ ਰਹੀ ਹੈ ਵੀ ਇੱਥੇ ਇੰਨੀ ਠੰਡ ਨਹੀਂ ਹੈਗੀ, ਅਤੇ ਮੈਂ ਵੀ ਹਜੇ ਜਿਹੜਾ ਵੀ ਗਰਮੀਆਂ ਵਾਲੇ ਸੂਟ ਪਾ ਰੱਖਿਆ ਬਸ ਖੁਸ਼ਮੀਤ ਦੇ ਥੋੜ੍ਹੇ ਜਿਹੇ ਪਾ ਦਿੰਦੀ ਹਾਂ। ਜ਼ਿਆਦਾ ਮੋਟੇ ਕੱਪੜੇ ਹਜੇ ਨਾ ਤਾਂ ਮੈਂ ਆਪਦੇ ਕੱਢੇ ਨਾ ਖੁਸ਼ਮੀਤ ਦੇ ਕੱਢੇ, ਅਤੇ ਉਹ ਹੁਣ ਹਜੇ ਮੈਂ ਪੇਕੀ ਹੈਗੀ ਅਤੇ ਉੱਥੇ ਜਾ ਕੇ ਕੱਢੂੰਗੀ ਫਿਰ, ਅਤੇ ਉਹ ਦੇਖ ਕੇ ਜੇ ਕੱਪੜੇ ਨਾ ਆਉਂਦੇ ਹੋਏ ਫਿਰ ਮੈਂ ਉਹਦੇ ਹਿਸਾਬ ਨਾਲ ਲੈ ਲੂੰਗੀ। ਅਤੇ ਚਲੋ ਜੀ ਹੁਣ ਜਿਹੜੀ ਬਸ ਇੰਨੀ ਅੱਜ ਦੀ ਜਿਹੜੀ ਇਹ ਸ਼ੋਪਿੰਗ ਸੀ ਇੰਨੀ ਕੀ ਸੀਗੀ, ਅਤੇ ਮੈਂ ਇਹ ਸਟਿਚ ਕਰਨਾ ਦੇਣਾ ਸੀ ਤਾਂ ਕਰਕੇ ਮੈਂ ਜਲਦੀ ਜਲਦੀ ਮੈਂ ਕਿਹਾ ਵੀਡੀਓ ਬਣਾ ਦਾ, ਨਹੀਂ ਫਿਰ ਵੀ ਮਿਸ ਹੋ ਜਾਣਗੇ ਵੀਡੀਓ ਰਹਿ ਜੂਗੀ। ਅਤੇ ਉਮੀਦ ਆ ਇਹ ਸ਼ੋਪਿੰਗ ਜਿਹੜੀ ਬਲੌਗ ਆ ਤੁਹਾਨੂੰ ਵਧੀਆ ਲੱਗਿਆ ਹੋ, ਅਤੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਥੈਂਕ ਯੂ ਸੋ ਮੱਚ ਜਿਹੜੇ ਵਿਊਰਸ ਨਵੇਂ ਆ ਰਹੇ ਆ ਸਬਸਕ੍ਰਾਈਬ ਕਰ ਰਹੇ ਆ ਚੈਨਲ ਨੂੰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਥੋਂ ਰਿਪਲਾਈ ਨਹੀਂ ਹੁੰਦੇ ਸਾਰੇ ਕਮੈਂਟਾਂ ਦੇ ਵੀ ਥੋੜ੍ਹਾ ਜਿਹਾ ਆਪਾਂ ਬਿਜ਼ੀ ਜਿਹੇ ਹੋ ਜਾਂਦੇ ਹੈਗੇ ਟਾਈਮ ਉਵੇਂ ਲੰਘ ਜਾਂਦਾ ਪਤਾ ਨਹੀਂ ਲੱਗਦਾ ਹੋਰ ਕੰਮਾਂ 'ਚ ਅਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਅਤੇ ਚਲੋ ਜੀ ਆਪਾਂ ਮਿਲਦੇ ਹਾਂ ਕਿਸੇ ਬਲੌਗ 'ਚ ਉਹ ਤੱਕ ਸਰਵ ਸਤਿ ਸ਼੍ਰੀ ਅਕਾਲ ਅਤੇ ਬਾਏ ਬਾਏ ਅਤੇ ਮਹਿੰਦੀ ਦੇਖੋ ਜੀ ਮੇਰੀ ਕਿੰਨੀ ਜ਼ਿਆਦਾ ਕਾਲੀ ਹੋ ਗਈ ਹੈ ਅਤੇ ਇਹ ਮੈਂ ਹੋਰ ਬਾਅਦ 'ਚ ਲਾ ਲਈ ਸੀਗੀ ਇਹ ਤਾਂ ਮੈਂ ਬਿਲਕੁਲ 10 ਮਿੰਟ ਵੀ ਨਹੀਂ ਰੱਖੀ ਹੈਗੀ ਅਤੇ ਫਿਰ ਵੀ ਇੰਨੀ ਜ਼ਿਆਦਾ ਕਾਲੀ ਹੋ ਗਈ ਹੈ ਅਤੇ ਚਲੋ ਜੀ ਆਪਾਂ ਮਿਲਦੇ ਕਿਸੇ ਬਲੌਗ 'ਚ ਬਾਏ ਬਾਏ ਟੇਕ ਕੇਅਰ।